ਹਾਂਜੀ ਵੀਰੇ, ਕੀ ਨਾਮ ਤੁਹਾਡਾ? ਦਿਲਪ੍ਰੀਤ ਸਿੰਘ। ਕਿੱਥੋਂ ਆਏ ਹੋ ਤੁਸੀਂ? ਮਸਰਾਲੀ ਤੋਂ ਹੀ। ਓਕੇ, ਤੁਹਾਨੂੰ ਕੀ ਦਿੱਕਤ ਸੀਗੀ? ਮੈਨੂੰ ਜ਼ੁਕਾਮ ਦੀ ਪ੍ਰੋਬਲਮ ਸੀ, ਸਾਈਨੋਸਾਈਟਿਸ ਦੀ। ਹਾਂਜੀ। ਤੇ ਉਹਦੇ ਨਾਲ ਮੈਨੂੰ ਸਾਲ ਜਾਂ 2 ਸਾਲ ਤੋਂ ਅਲਝਿਆ ਹੋਇਆ ਸੀਗਾ ਜੀ। ਹਾਂਜੀ। ਉਹਦੀ ਵਜ੍ਹਾ ਕਰਕੇ ਮੈਨੂੰ ਕਾਫੀ ਬਲਗਮ ਆਉਂਦੀ ਸੀਗੀ ਗਲੇ 'ਚ, ਜਿਵੇਂ ਨੱਕ ਰਾਹੀਂ ਅੰਦਰ ਗਿਰਦਾ ਅੰਦਰ ਸੀ ਗਿਰਦੀ ਰੇਸ਼ਾ ਸੀਗੀ। ਤੇ ਛਿੱਕਾਂ ਵਗੈਰਾ ਛਿੱਕਾਂ ਵਗੈਰਾ, ਜਾਂ ਫਿਰ ਕਈ ਵਾਰ ਕੋਈ ਖੰਘ ਵੀ ਹੋ ਜਾਂਦੀ ਸੀ। ਹਾਂਜੀ। ਤੇ ਮੈਨੂੰ ਨਾਈਟ 'ਚ ਜ਼ਿਆਦਾ ਪ੍ਰੋਬਲਮ ਰਹਿੰਦੀ ਸੀਗੀ ਕਿ ਮੈਂ ਓਕੇ। ਸੌਣ ਤੇ ਸੁਬਾਹ ਉੱਠ ਕੇ। ਹਾਂਜੀ, ਹੁਣ ਜਿਵੇਂ ਤੁਸੀਂ ਆਪਣੇ ਕੋਲ ਮੈਡੀਸਿਨ ਖਾਦੀ, ਤੁਹਾਨੂੰ ਕਿਵੇਂ ਫਰਕ ਹੈ? ਕਿਵੇਂ ਹੋ ਹਾਂਜੀ, ਤੁਸੀਂ ਹੁਣ ਫਰਕ ਹੈ ਜੀ। ਮੈਂ 2-3 ਮਹੀਨੇ ਤੋਂ ਉੱਤੇ ਹੀ ਵੱਧੇ ਟਾਈਮ ਹੋ ਗਿਆ ਤਾਂ ਹਾਂਜੀ। ਮੈਨੂੰ ਹੁਣ ਫਰਕ ਲੱਗ ਰਿਹਾ ਜੀ, ਬਹੁਤ ਜ਼ਿਆਦਾ। ਹਾਂ, ਹੁਣ ਤੁਸੀਂ ਇੱਕ ਹਿਸਾਬ ਦੇ ਠੀਕ ਹੀ ਹੋ, ਹਨਾ? ਹਾਂਜੀ ਹਾਂਜੀ। ਮਾੜੀ ਮੋਟੀ ਦਿੱਕਤ ਰਹਿ ਗਈ? ਹਾਂਜੀ, ਮਾੜੀ ਮੋਟੀ ਦਿੱਕਤ। ਹੁਣ ਜਿਵੇਂ ਰਾਤ ਨੂੰ ਦਿੱਕਤ ਤਾਂ ਨਹੀਂ ਆਉਂਦੀ ਕਿ ਜਿਵੇਂ ਰੇਸ਼ੇ ਦੀ, ਜਾਂ ਮੰਨ ਲਓ ਤੁਹਾਡਾ ਨੱਕ ਬੰਦ ਹੁੰਦਾ ਹੋਵੇ? ਨਹੀਂ ਨਹੀਂ ਨਹੀਂ, ਓਦਾਂ ਕੋਈ ਨਹੀਂ ਆਈ, ਬਸ ਉਹ ਸਿੰਪਲ ਹੈ ਜਿਵੇਂ ਥੋੜੀ ਬਹੁਤੀ, ਬਸ ਉਸ ਤੋਂ ਠੀਕ। ਇਲਾਵਾ ਕੁਝ ਨਹੀਂ ਹੈਗਾ ਜੀ ਹੁਣ। ਠੀਕ।